ਕੰਬਾਨਾ ਆਫਸ਼ੋਰ ਦੇ ਉੱਤੇ ਬੈਠੇ ਆ। ਇਸ ਜਗ੍ਹਾ ਦੀ ਜਿਹੜੀ ਨੇ ਕਿਉਂ ਸਾਨੂੰ ਖਿੱਚਿਆ ਜਾਂ ਮੈਂ ਕਿਉਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਉਹਦਾ ਇੱਕੋ ਹੀ ਕਾਰਨ ਹੈ। ਦੇਖੋ, ਅਸੀਂ ਸ਼ਹਿਰਾਂ ਵੱਲ ਨੂੰ ਜਾ ਰਹੇ ਹਾਂ, ਅਸੀਂ ਸਿਡਨੀ ਭੱਜੇ ਜਾਂਦੇ ਹਾਂ, ਮੈਲਬਰਨ ਭੱਜੇ ਜਾਂਦੇ ਹਾਂ। ਅਸੀਂ ਬਾਰ-ਬਾਰ ਕਹਿੰਦੇ ਆ ਵੀ ਕੰਟਰੀ ਸਾਈਡ ਤੁਹਾਨੂੰ ਵੈਲਕਮ ਕਰਦਾ, ਕੰਟਰੀ ਸਾਈਡ 'ਚ ਲਾਈਫ ਸੌਖੀ ਆ। ਪਹਿਲਾਂ ਮੈਨੂੰ ਵੀ ਵਹਿਮ ਸੀਗਾ ਕੁਝ ਕੁ ਗੱਲਾਂ ਦਾ। ਜਦੋਂ ਵੈਸਟਰਨ ਆਸਟ੍ਰੇਲੀਆ ਮੈਂ ਆਇਆ 2 ਵਾਰ ਸੀ, ਪਰ ਮੈਂ ਏਦਾਂ ਨਹੀਂ ਆਇਆ ਸੀ, ਐਕਸਪਲੋਰ ਕਰਨ ਨਹੀਂ ਆਇਆ ਸੀ। ਪਰ ਜਿਵੇਂ ਜਿਵੇਂ ਮੈਂ ਅੱਗੇ ਵਧ ਰਿਹਾ ਮੈਂ ਪਰਥ ਤੋਂ, ਤੇ ਉਵੇਂ ਉਵੇਂ ਮੇਰੇ ਵਹਿਮ ਦੂਰ ਹੋ ਰਹੇ ਆ। ਹੁਣ ਜੇ ਖਾਸ ਕਰਕੇ ਜਿੱਥੇ ਹੁਣ ਮੈਂ ਬੈਠਾ, ਇਹ ਹੈ ਬਨਬਰੀ ਦਾ ਜਿਹੜਾ ਇੱਕ ਬੀਚ ਦੇ ਉੱਤੇ ਮੈਂ ਬੈਠਾ। ਇੱਥੇ ਜਦੋਂ ਮੈਂ ਦੇਖਦਾ ਵੀ ਪਰਥ ਤੋਂ 200 ਕਿਲੋਮੀਟਰ ਦੂਰ ਆ, ਏਅਰਪੋਰਟ ਇੱਥੋਂ 200 ਕਿਲੋਮੀਟਰ ਪੂਰਾ, ਪਰ 200 ਕਿਲੋਮੀਟਰ ਵਰਗਾ ਲੱਗਦਾ ਨਹੀਂ। ਇੰਨਾ ਕੁ ਵਧੀਆ ਟਾਊਨ ਆ, ਬਹੁਤ ਸੋਹਣੇ ਘਰ ਆ, ਬੜਾ ਸਮੁੰਦਰ ਦਾ ਨਜ਼ਾਰਾ, ਬੀਚ ਆ, ਤੇ ਉਹ ਦੂਰ ਕਿਤੇ ਤੁਹਾਨੂੰ ਦਿਖ ਰਹੀ ਆ। ਉੱਥੇ ਸ਼ਿਪਿੰਗ ਜਿਹੜੀ ਲੋਡ ਹੋ ਰਹੀ ਆ, ਉਹ ਸ਼ਿਪਿੰਗ ਲੋਡ ਹੋ ਰਹੀ ਆ। ਉਸ ਸ਼ਿਪਿੰਗ ਦੇ ਵਿੱਚ ਜਿਹੜੀ ਕਹਿੰਦੇ ਆ, ਮੈਨੂੰ ਦੱਸਿਆ ਪਰਮਿੰਦਰ ਬਾਈ ਨੇ ਵੀ ਉਹ ਇੱਕ ਇੰਡੀਅਨ ਕੰਪਨੀ ਕੋਲੇ ਆ। ਇੱਕ ਇੰਡੀਅਨ ਕੰਪਨੀ ਉਸ ਨੂੰ ਜਿਹੜੀ ਉੱਥੋਂ ਕੋਲ ਮਾਈਨਿੰਗ ਆ ਜਿਹੜੀ ਸਾਰੀ ਉੱਥੋਂ ਲੋਡਿੰਗ ਕਰਦੀ ਆ। ਸੋ ਕਿੰਨਾ ਸੋਹਣਾ ਮਾਹੌਲ ਆ, ਕਿੰਨਾ ਸੋਹਣਾ ਵੈਦਰ ਆ, ਕਿੰਨੀ ਸੌਖੀ ਲਾਈਫ ਆ। ਕਿਉਂ ਅਸੀਂ ਸਿਟੀਆਂ ਵੱਲ ਜਾਈ ਜਾਂਦੇ ਆ? ਮੈਨੂੰ ਕੁਝ ਨਹੀਂ ਮਿਲਣਾ। ਦੇਖੋ, ਸਰਕਾਰਾਂ ਨੂੰ ਤਾਂ ਮਿਲਦਾ, ਸਰਕਾਰਾਂ ਨੂੰ ਤਾਂ ਬੈਨੀਫਿਟ ਹੈਗੇ ਆ, ਸਰਕਾਰ ਤਾਂ ਕੰਟਰੀ ਸਾਈਡ ਏਰੀਆ ਡਿਵੈਲਪ ਕਰਨਾ ਚਾਹੁੰਦੀ ਆ, ਪਰ ਸਾਨੂੰ ਕੀ ਮਿਲਣਾ? ਸਾਨੂੰ ਤਾਂ ਸਿਰਫ ਇਹ ਮਿਲਣਾ ਵੀ ਜੇ ਤੁਸੀਂ ਆਸਟ੍ਰੇਲੀਆ ਆਏ ਹੋ, ਸ਼ਹਿਰਾਂ ਦੇ ਵਿੱਚ ਆਪਦੀ ਜ਼ਿੰਦਗੀ ਮਸ਼ੀਨ ਬਣਾਉਣ ਨਾਲੋਂ ਕਿਉਂ ਨਾ ਇਹ ਜਿਹੇ ਖੂਬਸੂਰਤ ਏਰੀਏ ਦੇ ਵਿੱਚ ਆ ਕੇ ਬੈਠੋ, ਖੂਬਸੂਰਤ ਜ਼ਿੰਦਗੀ ਦਾ ਆਨੰਦ ਮਾਣੋ। ਕਿੰਨਾ ਸੋਹਣਾ। ਅਸੀਂ ਤੁਹਾਨੂੰ ਕੈਮਰੇ ਦੀ ਨਜ਼ਰ ਤੋਂ ਸਾਰਾ ਦਿਖਾਉਣੇ ਆ, ਪਰ ਫਿਲਹਾਲ ਜਿੱਥੋਂ ਤੱਕ ਮੈਨੂੰ ਦਿਖ ਰਿਹਾ, ਮੈਨੂੰ ਤਾਂ ਮਜ਼ਾ ਆ ਰਿਹਾ। ਇਸ ਖੁੱਲੇ ਡੁੱਲੇ ਪਾਰਕ ਦੇ ਵਿੱਚ ਜਿੱਥੇ ਬਹੁਤ ਹੀ ਦਿਲ ਖਿੱਚਵਾਂ ਮਾਹੌਲ ਰਹਿੰਦਾ ਹੈ, ਬੱਚਿਆਂ ਦੇ ਖੇਡਣ ਦੇ ਮੈਦਾਨ ਨੇ, ਉੱਥੇ ਹੀ ਤਰ੍ਹਾਂ ਤਰ੍ਹਾਂ ਦੀਆਂ ਕਲਾਕ੍ਰਿਤੀਆਂ ਇਸ ਪਾਰਕ ਦੇ ਵਿੱਚ ਸਜਾਈਆਂ ਗਈਆਂ ਨੇ। ਸੋ ਇਹ ਸਾਰਾ ਦ੍ਰਿਸ਼ ਬਹੁਤ ਹੀ ਮਨਮੋਹਣਾ ਹੈ। ਇਸ ਪਾਰਕ 'ਚ ਘੁੰਮਦਿਆਂ ਅਸੀਂ ਇੱਥੋਂ ਦੀ ਇੱਕ ਵਸਨੀਕ ਮਾਰਗਰੇਟ ਨੂੰ ਮਿਲੇ। ਮਾਰਗਰੇਟ ਬੇਸਿਕਲੀ ਇੰਗਲੈਂਡ ਤੋਂ ਹਨ ਅਤੇ ਪਿਛਲੇ 30 ਸਾਲ ਤੋਂ ਇਸ ਸ਼ਹਿਰ ਦੇ ਵਿੱਚ ਰਹਿ ਰਹੇ ਹਨ। ਜਦੋਂ ਅਸੀਂ ਉਹਨਾਂ ਨੂੰ ਇਸ ਸ਼ਹਿਰ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਬਹੁਤ ਖੂਬਸੂਰਤ ਸ਼ਹਿਰ ਹੈ, ਜਿਸ ਕਰਕੇ ਇਸ ਸ਼ਹਿਰ ਨੂੰ ਛੱਡਣ ਦਾ ਉਹਨਾਂ ਦਾ ਕਦੇ ਦਿਲ ਨਹੀਂ ਕੀਤਾ। ਚਾਹੇ ਇਹ ਕਹਿਣ ਨੂੰ ਦੂਰ ਦਰਾਡੇ ਦਾ ਸ਼ਹਿਰ ਹੈ, ਪਰ ਇੱਥੇ ਉਹ ਹਰ ਇੱਕ ਸਹੂਲਤ ਮੌਜੂਦ ਹੈ ਜੋ ਕਿ ਇੱਕ ਨਾਗਰਿਕ ਨੂੰ ਚਾਹੀਦੀ ਹੈ। ਸੋ ਉਹਨਾਂ ਦਾ ਨਵੇਂ ਆਉਣ ਵਾਲੇ ਮਾਈਗਰੈਂਟਸ ਨੂੰ ਕਹਿਣਾ ਹੈ ਕਿ ਉਹ ਸ਼ਹਿਰਾਂ ਦੀ ਭੱਜ ਦੌੜ ਛੱਡ ਕੇ ਇਸ ਖੂਬਸੂਰਤ ਅਤੇ ਸ਼ਾਂਤ ਇਲਾਕੇ ਵਿੱਚ ਆ ਕੇ ਰਹਿਣ, ਤਾਂ ਜੋ ਉਹ ਆਪਣੀ ਜ਼ਿੰਦਗੀ ਦੇ ਉਹਨਾਂ ਖੂਬਸੂਰਤ ਪਲਾਂ ਨੂੰ ਭੀੜ ਭੜੱਕੇ ਟ੍ਰੈਫਿਕ ਦੇ ਵਿੱਚ ਅਜਾਈਂ ਨਾ ਗਵਾ ਕੇ ਸ਼ਾਂਤ ਅਤੇ ਕੁਦਰਤੀ ਵਾਤਾਵਰਨ ਦੇ ਵਿੱਚ ਉਸ ਪਲਾਂ ਦਾ ਆਨੰਦ ਮਾਣਨ। ਦੋਸਤੋ, ਅਸੀਂ ਗੱਲਬਾਤ ਤਾਂ ਕੀਤੀ ਆ ਮਾਈਗਰੇਟ ਨਾਲ, ਉਹਨਾਂ ਨੇ ਆਪਣੇ ਢੰਗ ਨਾਲ ਦੱਸਿਆ, ਪਰ ਮੈਂ ਆਪਣੇ ਉਹਨਾਂ ਸਰੋਤਿਆਂ ਲਈ, ਉਹਨਾਂ ਦਰਸ਼ਕਾਂ ਲਈ ਦੱਸ ਦਿਆਂ ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਥੋੜਾ ਸਮਝ ਆਉਂਦਾ। ਜਦੋਂ ਕਦੇ ਵੀ ਆਸਟ੍ਰੇਲੀਆ ਦੀ ਗੱਲ ਚੱਲਦੀ ਆ ਤਾਂ ਆਸਟ੍ਰੇਲੀਆ ਦੇ ਨੇਟਿਵਸ, ਅਸੀਂ ਉਹਨਾਂ ਨੂੰ ਓਰੀਜਨਲ ਸ਼ਬਦ ਵਰਤਦੇ ਆ। ਬੁਰਾ ਨਹੀਂ ਸ਼ਬਦ, ਪਰ ਫਿਰ ਵੀ ਕਈ ਥਾਂ ਦੇ ਉੱਤੇ ਉਹਨੂੰ ਚੰਗਾ ਵੀ ਨਹੀਂ ਮੰਨਿਆ ਜਾਂਦਾ। ਤਾਂ ਉਹਦੇ 'ਚ ਇੱਕ ਸਤਿਕਾਰਤ ਸ਼ਬਦ ਇਹਨਾਂ ਨੇ ਰੱਖਿਆ, ਨਿਊਗਾ। ਥੋੜਾ ਜਿਹਾ ਮੇਰੀ ਵੀ ਪ੍ਰੋਨੰਸੀਏਸ਼ਨ 'ਚ ਫਰਕ ਆ ਸਕਦਾ, ਪਰ ਇਹਨੂੰ ਨਿਊਗਾ ਕਹਿੰਦੇ ਆ ਜੀ। ਉਹ ਥੋੜਾ ਜਿਹਾ ਇੱਜ਼ਤ ਨਾਲ ਕਿਹਾ ਗਿਆ ਸ਼ਬਦ ਆ ਵੀ ਇਸ ਦੇ ਵਿੱਚ ਜਿਹੜੇ ਇੱਥੋਂ ਦੇ ਨੇਟਿਵ ਸਨ, ਜਿਨ੍ਹਾਂ ਦੀ ਧਰਤੀ ਸੀ, ਜਿਨ੍ਹਾਂ ਤੋਂ ਆ ਕੇ ਇੰਗਲੈਂਡ ਵਾਲਿਆਂ ਨੇ ਕਬਜ਼ਾ ਕੀਤਾ ਜਾਂ ਜਿਵੇਂ ਵੀ ਹੋਇਆ, ਬਹੁਤ ਇੱਕ ਦੁਖਦਾਈ ਸਟੋਰੀ ਇਹਨਾਂ ਦੀ ਵੀ ਹੈ। ਪਰ ਅੱਜ ਵੀ ਤੁਹਾਨੂੰ ਇਹ ਕੰਟਰੀ ਸਾਈਡ ਏਰੀਆ 'ਚ ਦਿਖ ਜਾਂਦੇ ਆ। ਉਹਨਾਂ ਨੂੰ ਡੈਡੀਕੇਟ ਕਰਦੇ ਹੋਏ ਇਹਨਾਂ ਦਾ ਇੱਕ ਇੱਥੇ ਬਹੁਤ ਵਧੀਆ ਬੁੱਤ ਬਣਾਇਆ ਗਿਆ, ਉਹ ਵੀ ਲੋਹੇ ਦੀ ਪਲੇਟ ਨਾਲ, ਬਹੁਤ ਮੋਟੀ ਪਲੇਟ ਦੇ ਪੀਸ ਲੈ ਕੇ ਬੜੀ ਜ਼ਬਰਦਸਤ ਕਲਾਕਾਰੀ ਕੀਤੀ ਗਈ ਆ। ਜਦੋਂ ਤੁਸੀਂ ਪਹਿਲੀ ਨਜ਼ਰੇ ਆਉਣੇ ਹੋ, ਤੁਹਾਨੂੰ ਸ਼ਾਇਦ ਇਹਦੇ ਨੈਣ ਨਕਸ਼ਾ ਚੋਂ ਵੀ ਨਹੀਂ ਪਤਾ ਲੱਗਦਾ। ਜਦੋਂ ਤੁਹਾਨੂੰ ਲੋਕਲ ਬੰਦਾ ਦੱਸਦਾ ਤਾਂ ਤੁਹਾਨੂੰ ਵਾਕਈ ਉਹਨਾਂ ਦੇ ਨੈਣ ਨਕਸ਼ ਦਿਖਾਈ ਦਿੰਦੇ ਆ, ਕਿਉਂਕਿ ਜੋ ਇੱਥੋਂ ਦੇ ਨੇਟਿਵਸ ਆ, ਉਹਨਾਂ ਦੇ ਨੈਣ ਨਕਸ਼ ਤੇ ਉਹਨਾਂ ਦਾ ਜਿਹੜਾ ਸਟਾਈਲ ਆ, ਲਾਈਫ ਸਟਾਈਲ, ਜਾਂ ਜਿੱਦਾਂ ਦੀ ਉਹਨਾਂ ਦੀ ਦਾੜੀ ਰੱਖਣ ਦਾ ਸਟਾਈਲ, ਉਹ ਸਾਰੀਆਂ ਇਸ ਦੇ ਵਿੱਚੋਂ ਝਲਕਦੀਆਂ। ਸੋ ਇਹ ਸਾਰੇ ਪਿੱਛੇ ਜਿਹੇ ਜਿਵੇਂ ਇੱਥੋਂ ਦੇ ਪ੍ਰਧਾਨ ਮੰਤਰੀ ਨੇ ਮਾਫੀ ਵੀ ਮੰਗੀ, ਤੇ ਸਾਰੇ ਆਸਟ੍ਰੇਲੀਆ ਦੇ ਵਿੱਚ ਹੁਣ ਇਹ ਮੰਨਿਆ ਜਾਂਦਾ ਵੀ ਉਹ ਵੇਲਾ ਹੋਰ ਸੀ ਜਦੋਂ ਇਹਨਾਂ ਨਾਲ ਧੱਕਾ ਹੋਇਆ। ਹੁਣ ਇਹਨਾਂ ਦਾ ਸਤਿਕਾਰ ਬਣਿਆ ਹੋਇਆ। ਕਿਸੇ ਵੀ ਤੁਸੀਂ ਸਰਕਾਰੀ
ਈਵੈਂਟ ਤੇ ਜਾਓ, ਕੋਈ ਵੀ ਈਵੈਂਟ ਦੀ ਸ਼ੁਰੂਆਤ ਜਦੋਂ ਹੁੰਦੀ ਹੈ ਨਾ, ਤਾਂ ਇਹਨਾਂ ਦੀ ਪਹਿਲਾਂ ਇਹਨਾਂ ਦਾ ਜ਼ਿਕਰ ਕੀਤਾ ਜਾਂਦਾ ਇੱਥੋਂ ਦੇ ਨੇਟਿਵਸ ਦਾ। ਸੋ ਇਹ ਅਸੀਂ ਇਸ ਵੀਡੀਓ 'ਚ ਤੁਹਾਨੂੰ ਦਿਖਾ ਕੇ ਮਾਣ ਮਹਿਸੂਸ ਕਰ ਰਹੇ ਹਾਂ। ਦੋਸਤੋ ਥੋੜਾ ਜਿਹਾ ਸਾਹ ਚੜਿਆ ਹੋਇਆ ਕਿਉਂਕਿ ਉਮਰ ਦਾ ਤਕਾਜ਼ਾ। ਰੱਖੋਗੇ ਮੇਰੀ ਉਮਰ ਹੈ ਕੀ ਹਲੇ ਛੋਟਾ ਜਿਹਾ, ਹਾਂ ਕੋਈ ਨਹੀਂ, ਮੈਂ ਤੁਹਾਨੂੰ ਦੱਸ ਦਿਆਂ। ਇਸ ਟਾਈਮ ਅਸੀਂ ਵਨਬਰੀ ਦੇ ਵਿੱਚ ਬਣੇ ਇੱਕ ਟਾਵਰ ਦੇ ਉੱਤੇ ਖੜੇ ਹਾਂ। ਉਸ ਟਾਵਰ ਦੇ ਉੱਤੇ ਤੁਹਾਨੂੰ 360 ਵਿਊ ਵੀ ਦਿਖਾਵਾਂਗੇ। ਪਰ ਜਿਹੜਾ ਸ਼ਬਦ ਮੇਰੇ ਮੂੰਹ ਚੋਂ ਨਿਕਲਿਆ, ਉਹ ਨਿਕਲਿਆ ਆਹ ਜੰਨਤ। ਜੰਨਤ ਦਾ ਨਜ਼ਾਰਾ, ਜੰਨਤ ਦੇਖੀ ਨਹੀਂ ਕਿਸੇ ਨੇ ਕਿਸੇ ਦੀ ਹੋਊਗੀ, ਪਰ ਇਮੈਜਿਨ ਸ਼ਕਤੀ ਦੇ ਵਿੱਚ ਹਰੇਕ ਬੰਦਾ ਜੰਨਤ ਬਣਾ ਕੇ ਦੇਖਦਾ। ਸੋ ਜੰਨਤ ਵਾਕਈ ਜੰਨਤ ਆ, ਜਿੱਥੋਂ ਤੱਕ ਨਿਗਾਹ ਜਾਂਦੀ ਆ। ਕਿੰਨਾ ਸਾਫ ਸੁਥਰਾ ਆਸਮਾਨ, ਕਿੰਨੇ ਸੋਹਣੇ ਘਰ, ਸਮੁੰਦਰ ਦਾ ਵੀ ਪਾਣੀ ਬੜਾ ਸੋਹਣਾ। ਦੂਰ ਤੱਕ ਸਮੁੰਦਰ ਦੇ ਵਿੱਚ ਛਿੱਤ ਫਿਰਦੇ ਆ ਜੀ। ਉਹ ਛਿੱਤ ਮੈਨੂੰ ਲੱਗਦਾ ਕੋਲਾ ਲੈਣ ਆਏ ਆ। ਹੋ ਸਕਦਾ ਕੋਲਾ ਇੰਡੀਆ ਜਾਂਦਾ ਹੋਵੇ, ਕਿਉਂਕਿ ਮੈਨੂੰ ਦੱਸਿਆ ਗਿਆ ਵੀ ਉਹ ਜਿਹੜੀ ਲੋਡਿੰਗ ਜ਼ੋਨ ਆ ਉੱਥੇ ਕੰਟਰੈਕਟ ਆ ਜਿਹੜਾ ਇੰਡੀਅਨ ਦਾ, ਅਡਾਨੀ ਦਾ ਨਹੀਂ, ਕਿਸੇ ਹੋਰ ਦਾ ਪਰ ਹੈ। ਮਾਈਨਿੰਗ ਦਾ ਵੀ ਜਿਹੜਾ ਇਸ ਏਰੀਆ 'ਚ ਵੈਸਟਰਨ ਆਸਟ੍ਰੇਲੀਆ 'ਚ ਇੰਡੀਅਨ ਕੋਲੇ ਕਾਫੀ ਹੈ, ਰੌਲਾ ਵੀ ਪਈ ਜਾਂਦਾ। ਪਰ ਤੁਹਾਨੂੰ ਕੈਮਰੇ ਦੀ ਵੀਊ ਤੋਂ ਦਿਖਾਉਣੇ ਹੁਣ ਸਾਰਾ। ਲਓ ਜੀ ਦੋਸਤੋ, ਇਸ ਵਕਤ ਅਸੀਂ ਖੜੇ ਹਾਂ ਬਸਲਟਨ ਦੇ ਵਿੱਚ। ਬਸਲਟਨ ਇੱਕ ਛੋਟਾ ਜਿਹਾ ਟਾਊਨ ਆ, ਛੋਟਾ ਜਿਹਾ ਕਸਬਾ, ਜਿਹੜਾ ਕਿ ਪਰਥ ਤੋਂ 250 ਕਿਲੋਮੀਟਰ ਦੂਰ ਆ। ਤੇ ਇਹ ਇੱਕ ਪਿੰਡ ਆ, ਪਰ ਇੱਥੋਂ ਦੀ ਜਿਹੜੀਆਂ ਖੂਬੀਆਂ ਜਾਂ ਜਿਹੜੀਆਂ ਇੱਥੋਂ ਦੀਆਂ ਵਧੀਆ ਚੀਜ਼ਾਂ, ਜੇ ਮੈਂ ਉਹਨਾਂ ਬਾਰੇ ਦੱਸਾਂ ਤੇ ਮਸ਼ਹੂਰ ਇਸ ਲਈ ਆ ਵੀ ਇੱਥੇ ਲੱਕੜ ਦੀ ਬਣੀ ਹੋਈ ਜੈਟੀ। ਲੱਕੜ ਦੀ ਤੁਸੀਂ ਦੇਖੋਗੇ ਆਮ ਜੈਟੀ ਸਮੁੰਦਰ 'ਚ ਬਣੀ ਹੁੰਦੀ ਆ, ਉਹ ਸਭ ਤੋਂ ਲੰਬੀ ਜੈਟੀ ਹੈ ਇੱਥੇ ਜੀ। 1.8 ਕਿਲੋਮੀਟਰ, ਤਕਰੀਬਨ 2 ਕਿਲੋਮੀਟਰ ਦੇ ਨੇੜੇ ਲੰਬੀ ਜੈਟੀ ਹੈ ਜੀ ਇੱਥੇ ਬਣੀ ਹੋਈ। ਇਹ ਵਾਈਨ ਰੀਜਨ ਦੇ ਲਈ ਮਸ਼ਹੂਰ ਆ। ਇੱਥੇ ਤਕਰੀਬਨ ਜਿਹੜੇ ਵਾਈਨ ਗ੍ਰੇਪਸ ਹੁੰਦੇ ਆ, ਬਹੁਤ ਸਾਰਾ ਵਾਈਨ ਇੱਥੇ ਪੈਦਾ ਕੀਤੀ ਜਾਂਦੀ ਆ। ਇਸ ਲਈ ਇਸ ਏਰੀਏ ਦੇ ਵਿੱਚ ਟੂਰਿਸਟ ਵੀ ਬਹੁਤ ਆਉਂਦਾ ਗਾ। ਪਰ ਕਹਿੰਦੇ ਇਹਨੂੰ ਹੋਰ ਡਿਵੈਲਪ ਕਰਨ ਲਈ ਛੇਤੀ ਇੱਥੇ ਏਅਰਪੋਰਟ ਬਣ ਜਾ ਰਿਹਾ ਤੇ ਮੈਲਬਰਨ ਤੋਂ ਸਿੱਧੀ ਫਲਾਈਟ ਇੱਥੇ ਆਇਆ ਕਰੂ ਜੀ। ਤੇ ਸਿਰਫ $450 ਦੀ ਇਹਨਾਂ ਨੇ ਟਿਕਟ ਰੱਖੀ ਆਉਣ ਜਾਣ ਦੀ। ਇਹ ਮੈਨੂੰ ਅੱਜ ਇਨਫੋਰਮੇਸ਼ਨ ਇੱਥੋਂ ਪਤਾ ਲੱਗੀ ਆ। ਉਹਦਾ ਕਾਰਨ ਇਹ ਆ ਵੀ ਇੱਥੇ ਇਨਵੈਸਟਰਾਂ ਨੂੰ ਲੈ ਕੇ ਆਉਣਾ, ਵੱਡੇ ਵੱਡੇ ਵਪਾਰੀਆਂ ਨੂੰ ਲੈ ਕੇ ਆਉਣਾ, ਜਿਹਦੇ ਲਈ ਸਰਕਾਰ $300 ਮਿਲੀਅਨ ਲਾ ਰਹੀ ਹੈ ਜੀ ਏਅਰਪੋਰਟ ਦੇ ਉੱਤੇ। ਤੇ ਇਸ ਨੂੰ ਅਸੀਂ ਕੁਝ ਜਿਹੜੀਆਂ ਖਾਸੀਅਤਾਂ ਹੋਰ ਆ, ਮੈਨੂੰ ਪਤਾ ਲੱਗਿਆ ਵੀ ਪਾਣੀ ਦੇ ਵੀ ਰੰਗ ਵੱਖਰੇ ਵੱਖਰੇ ਆ ਜੈਟੀ ਦੇ ਉੱਤੇ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਉਹ ਆਪਾਂ ਦੇਖਦੇ ਹਾਂ ਹੁਣ ਇੱਥੇ। ਦੇਖੋ ਜੀ, ਕਿਸਮਤ ਜਿਹੜੀ ਹੁੰਦੀ ਆ ਸਾਡੇ ਨਾਲ ਆ, ਤੇ ਸਾਨੂੰ ਬੜੇ ਸੋਹਣੇ ਜਿਹੜੇ ਕਲਿੱਪ ਮਿਲ ਰਹੇ ਆ। ਤੇ ਤੁਸੀਂ ਦੇਖੋ ਜੈਟੀ ਦਾ ਜਿਹੜਾ ਐਂਡ ਆ ਉੱਥੇ ਤੱਕ ਜਾਣਾ ਔਖਾ, 1.8 ਕਿਲੋਮੀਟਰ ਆ। ਸਾਡੇ ਕੋਲ ਟਾਈਮ ਦੀ ਸ਼ਾਰਟੇਜ ਆ, ਅਸੀਂ ਤੁਹਾਨੂੰ ਵੱਧ ਤੋਂ ਵੱਧ ਚੀਜ਼ਾਂ ਦਿਖਾਉਣੀਆਂ ਚਾਹੁੰਦੇ। ਪਰ ਟ੍ਰੇਨ ਦਾ ਜਿਹੜਾ ਸੀਨ ਆਇਆ, ਬੜਾ ਮਜ਼ਾ ਆਇਆ ਟ੍ਰੇਨ ਦੇਖ ਕੇ। ਹੁਣੇ ਟ੍ਰੇਨ ਲੰਘੀ ਹੈ ਜੀ। ਫਿਲਹਾਲ ਅਸੀਂ ਇੱਥੋਂ ਚੱਲਦੇ ਹਾਂ ਤੇ ਤੁਹਾਨੂੰ ਹੋਰ ਇੱਥੋਂ ਦੀਆਂ ਜਿਹੜੀਆਂ ਇਸ ਏਰੀਏ ਦੀਆਂ ਜਿਹੜੀਆਂ ਬਹੁਤ ਸੋਹਣੀਆਂ ਚੀਜ਼ਾਂ, ਚੰਗੀਆਂ ਚੀਜ਼ਾਂ ਉਹ ਦਿਖਾਉਣੇ ਆ। ਪਾਣੀ ਦੇ ਰੰਗ ਤੁਸੀਂ ਦੇਖ ਚੁੱਕੇ ਹੋ, 3 ਰੰਗਾਂ ਦਾ ਪਾਣੀ ਤੁਹਾਨੂੰ ਦਿਖਾਈ ਦੇ ਰਿਹਾ ਸਮੁੰਦਰ ਦੇ ਵਿੱਚ। ਪਹਿਲੀ ਵਾਰ ਮੈਂ ਵੀ ਖੁਦ ਦੇਖਿਆ ਵੀ ਇੱਕੋ ਸਮੁੰਦਰ, ਅਸਮਾਨ ਵੀ ਨੀਲਾ ਤੇ ਰੰਗ 3 ਆ ਪਾਣੀ ਦੇ। ਸੋ ਦੋਸਤੋ, ਅਸੀਂ ਘੁੰਮਦੇ ਘੁਮਾਉਂਦੇ ਵੈਸਟਰਨ ਆਸਟ੍ਰੇਲੀਆ ਪਰਥ ਤੋਂ ਸ਼ੁਰੂ ਹੋਏ ਆ ਤੇ ਛੋਟੇ ਛੋਟੇ ਟਾਊਨਸ ਦੇ ਵਿੱਚ ਆਉਂਦੇ ਲੰਘੇ ਜਾਂਦੇ ਸੀ। ਬੜੀ ਇੱਕ ਅਜੀਬ ਜੀ ਸੁੰਨੀ ਜੀ ਸੜਕ ਸੀ, ਪਰ ਅਚਾਨਕ ਉੱਥੇ ਇੱਕ ਬੋਰਡ ਲੱਗਿਆ, ਦੇਖਿਆ ਕੈਂਬਰੀ ਚੀਜ਼, ਕਹਿੰਦੇ ਇੱਥੇ ਚੀਜ਼ ਬਣਦਾ। ਜਦੋਂ ਅੰਦਰ ਆਏ ਤਾਂ ਪਤਾ ਲੱਗਿਆ ਵੀ ਸਾਨੂੰ ਤਾਂ ਪਨੀਰ ਦੀ ਦਿਖਿਆ, ਤਾਂ ਕਹਿੰਦੇ ਭੇਡਾਂ ਦਾ ਪਨੀਰ ਬਣਦਾ। ਭੇਡਾਂ ਦਾ ਪਨੀਰ ਨੇ ਹੋਰ ਜਿਗਿਆਸਾ ਜਾਗੀ ਤੇ ਉਹ ਵੀ ਤੁਹਾਨੂੰ ਦਿਖਾਉਣਾ। ਪਰ ਅਚਾਨਕ ਇਸ ਤੇ ਦੌਰਾਨ ਜਿਹੜਾ ਮੈਂ ਦੇਖਿਆ ਤੇ ਕੈਫੇ ਸ਼ਾਪ ਆ ਤੇ ਕੁਝ ਇੱਕ ਟੂਰਿਸਟ ਜਾਂਦੇ ਰੁਕ ਗਏ। ਤੇ ਇਹ ਸਾਡੇ ਨਾਲ ਨੇ ਹੁਣ ਜੈਸ, ਤੇ ਜੈਸ ਨਾਲ ਮੈਂ ਜਿੱਦਣ ਦੀ ਮੇਰੀ ਇੰਗਲਿਸ਼ ਆਉਂਦਾ ਦੀ ਮੈਂ ਗੱਲਬਾਤ ਕਰਦਾ, ਪਰ ਮੇਰਾ ਗੱਲ ਕਰਨ ਦਾ ਕਾਰਨ ਬਣਿਆ ਵੀ ਕਿਵੇਂ ਐਡਵੈਂਚਰ ਕਰਦੇ ਆ ਇਹ ਦੋ ਦੋਸਤ ਆ ਜੀ, ਜੈਸ ਐਂਡ ਮਾਈਕਲ। They are both now maybe exploring in Australia on the bikes. So, Jess, how are you? Good, thank you. How are you? Good, thank you. So, where you started this motor? This is what do they call, bike or? So they're fat tire mountain bikes. So they've got a really, really fat tire, but there's no suspension. So the tire kind of absorbs some of the bumps
Okay. It's a 1,000 kilometer mountain bike ride, and it goes between Perth and Albany, and it visits lots of these beautiful country towns along the way. So we ride about 40 to 60 kilometers every day. Okay. And then there's little huts along the way, so you can stay at some of the huts which have water and toilets and a big communal area. Yeah. Or you can stay at some of the Airbnbs in the smaller communities. Okay. Yeah. So how long it takes to come to that? So we're taking a month because we're stopping in beautiful places like this cafe. Yeah. But there are more serious riders that do it in 8 to 10 days. Okay. And some people take even longer. So Okay. they're pretty chilled out. They were So enjoying it. you just started this by this route, or before you done another? I've done other trips before in Australia. I've cycled from Adelaide to Melbourne, and I've cycled around Tasmania. I've done some in New Zealand, so done lots of cycling before, but this is the first time it's been almost all off-road. So, Oh, that's good. yeah. So you enjoying? Very much. It's the most beautiful time of year to come to Western Australia. All the wildflowers are out at the moment, so cycling through the forest is just spectacular. Meeting lots of lovely people along the way. It's been school holidays, so lots of people are out and about. It's been lovely. We also like these things because when we seen you, we are requested for just to talk because we like these things. Yeah. Anyone like adventures, we also like that. Oh, good. So this bike is by you can. There is no motor, no engine. No. So it's 100% pedal power. We have seen some people do them on e-bikes. So yeah, I've seen few e-bikes like this. And this bike has no shocker and things no like shocks. So it's just got really fat tires, and they absorb a lot of the bumps. Okay. But no shocks. But yeah, there's a lot of hills. It's been challenging, definitely very challenging. It'll be a lot easier on an e-bike, but we're getting stronger and fitter as we go. So good luck. But any message for our viewers, because we are normally shoot about the countryside people like Pendu Australia. What do you ask about the Pendu Australia viewers? Oh, I don't know much about Pendu Australia visitors, but come to Australia. You'll love it. Lots of lovely people. Yeah. Thanks a lot, Jess. Thank you very much. Thank you.